47 मार काट हुई है। हां जी, ते साडे कोल उहनां ने शरण लई सी। अच्छा, एक हफ्ता। अच्छा जी, मेरे पिता जी काफी मशहूर से वैद सीगे। वैद सीगे, ओके। अच्छा जी, काफी दुनिया मंगदी सी उहनां नूं। अच्छा जी, ते उत्थे उहनां रख्या। फिर जिस वेले कर्फ्यू लग गया जी, तां फिर उहनां नूं जान तो लाहौर उन्होंने जगह मिली। उस तो बाद उन्होंने चिट्ठी, मां प्यो तो बिलकुल नर्वस हो गए थे। मेरे दो ही मुंडे ने, दोनों बाहर ने। अच्छा अच्छा, और अच्छा। लड़ाई लाहौर पे इतनी हालत हो रही, पता नहीं कोई आंदा भी है वापस के नहीं आंदा। जी जी, ते असी अचानक उन्होंने सामने खड़े हो गए। उन्होंने पता नहीं सी भी अभी आ रहे हैं। अच्छा अच्छा, क्योंकि संपर्क ही नहीं सी, उन्होंने फोन फान तो आंदे नहीं सी। हां जी, ठीक हो गया। बड़ी खुशी मनाई, बड़ा जी चलो एक तो है। अच्छा जी, बड़े जज्बाती लम्हा होगा जो तुम वेख्या होगा। मैं कहना उसे लोग सारे इकट्ठे हो गए। अच्छा, नमस्कार, आदाब, सत श्री अकाल दोस्तो। अज मैं 1947 दी वंड दे गवाहां नूं लभदा लभदा नई दिल्ली दे गुरुद्वारा रकाबगंज साहब दे कोल आया वा, जिथे मैनू एक बुजुर्ग मिले ने जेड़े गवाह सीगे 1947 दी वंड दा। ते जी, शुरू करदे आ, बुजुर्गां ने जो जो वेख्या है उस वेले दा हाल, किदा उन्हां दा रहन सहन सीगा, कित्थों दे रहन वाले सी, सारियां गल्लां असीं बुजुर्गां तों पुछदे आ। पैरीवन अंकल जी, प्रणाम। की हाल चाल है जी? ठीक हो जी? ठीक हो गया जी। सब तो पहले तो अंकल अपना शुभ नाम दसो। मेरा नाम ध्यान चंद डोगरा है जी। अच्छा जी, ते कित्थों दे रहन वाले हैगे हो? मैं पिंड बिलासपुर। अच्छा जी, डिस्ट्रिक्ट कांगड़ा, तहसील जिला गोपीपुर। डिस्ट्रिक्ट कांगड़ा हो गया। जन्म तुहाडा इत्थे होया सीगा? बिलासपुर होया सीगा। ते तुहाडे जिहड़े पिंड दे आस पास दे केड़े केड़े पिंड सीगे, जरा हैगे ने दस दो जरा। साडे नाल दा पिंड इक सकरी है। अच्छा जी, गुलेर रेलवे स्टेशन है मशहूर। गुलेर तो सुनिया होया। हां जी, पहले असि उस गड्डी च ही जांदे सीगे, छोटी गड्डी। अच्छा जी, सड़कां वगैरा थिया ही नहीं उस वेले बिलकुल भी। अच्छा जी, ते नाल हरिपुर पैंदा दरिया दे परले पासे। अच्छा जी, एक्चुअली मेरा जन्म जेड़ा है 3/10/1937 बिलासपुर पिंड च होया सी। पिंड बिलासपुर च 3 अक्टूबर 1937 च होया सी। ओके, मेरे पिता जी दा नाम सी तोता राम जी। तोता राम जी, ठीक हो गया जी। ते बाबा जी दा नाम? हां जी जी, तीसरी तक मैं बिलासपुर पढ़िया, प्राइमरी स्कूल होंदा सी। ठीक हो गया जी। उस वेले साडा टीचर हुंदा सी एक मुसलमान, उहदा नाम मैनूं रोशन अली नाम हुंदा। रोशन अली जी, वाह जी वाह। फिर ब्रदर मेरे PNT टेलीग्राफ ऑफिस लाहौर सीगे। हां जी, ओ फिर मैनूं तीसरी क्लास च लाहौर लै गए। ठीक हो गया, उत्थे पढ़ावां। ठीक हो गया। ते मैं एक मिनट जरा रोक लवां तुहानूं, तुसीं रोशन अली साहब दा नाम दस्सिया अपने जिहड़े टीचर सीगे, इह किहड़े पिंड तों डोगरा साहब आंदे सी? गुलेर तों आंदे सी। गुलेर तों आंदे सीगे। अच्छा, ते जदों तुसीं बिलासपुर पढ़दे सीगे ते तुहाडे नाल होर मुसलमाना दे बच्चे भी पढ़दे सीगे? मुसलमाना दे नहीं सीगे। नहीं सीगे। अच्छा जी, ते इह वैसे मुसलमाना दे तुसीं जिहड़े मैनूं हले पिंड गिनाए ने, इना विचो मुसलमाना दे कोई पिंड सीगे खास जिथे ज्यादा अक्सरियत च मुसलमान सीगे? नहीं, साडे इर्द गिर्द ज्यादा मुसलमान नहीं सीगे। अच्छा, सिर्फ दो तीन घर सीगे। ओ तेली मतलब तेलियां दा काम करदे सीगे। अच्छा जी, कोल्लू वगैरा लगांदे ना तेले। समझ गए जी। ते उहनां नाल साडे बड़े अच्छे लिंक थे। अच्छा जी, बल्कि जदों 47 मार काट हुई है। हां जी, ते साडे कोल उहनां ने शरण लई सी। अच्छा, एक हफ्ता। अच्छा जी, मेरे पिता जी काफी मशहूर से वैद सीगे। वैद सीगे, ओके। अच्छा जी, काफी दुनिया मंगदी सी उहनां नूं। अच्छा जी, ते उत्थे उहनां रख्या। फिर जिस वेले कर्फ्यू लग गया जी, तां फिर उहनां नूं जाण तां लाहौर उहनां नूं जगह मिली। उस तों बाद उहनां दी चिट्ठी वगैरा आउंदी रही। अच्छा जी, ते उस तों बाद फिर काफी टाइम तों फिर उस तों बाद लिंक टुट गया। ठीक है जी, सब तों पहले तुहाडे पिता जी नूं सलाम करदे आं, जिन्हां ने औखे वेले अपने दोस्तां दा, अपने जेड़े आंडी गवांडी सी उन्हां दा साथ निभाया, शरण दित्ती जी। उहनां दा कोई नां पता जेड़े तेली सीगे जिन्हां नूं शरण दित्ती सी? कोई ना भुल गए? कोई गल नहीं, ठीक हो गया। ते इह तुसीं अपने एक रोशन अली साहब दा नां गिनाया जो तुहानूं याद सीगे। ठीक है, होर कांग्रेस बिलासपुर कोई मेला वगैरा लगदा सीगा कोई खास? बिलासपुर अठीं कहिंदे ना साडे पासे, अठीं दा मेला हुंदा सी। अठीं दा मेला? अच्छा, इह कदों हुंदा सीगा? मार्च अप्रैल ची हुंदा है। अच्छा जी,
ਠੀਕ ਹੋ ਗਿਆ ਠੀਕ ਹੋ ਗਿਆ ਛੋਟਾ ਜਿਹਾ ਮੇਲਾ ਹੁੰਦਾ ਸੀ ਦੁਕਾਨਾਂ ਦੁਕਾਨਾਂ ਲੱਗਦੀਆਂ ਸੀਗੀਆਂ ਅੱਛਾ ਜੀ ਉੱਥੇ ਦੇ ਨਾਲ ਹੀ ਸਾਡੇ ਬਿਲਾਸਾ ਦੇਵੀ ਮੰਦਰ ਹੈ ਅੱਛਾ ਜੀ ਉਸ ਮੰਦਰ ਦੇ ਉੱਤੇ ਸਾਡੇ ਬਿਲਾਸਪੁਰ ਦਾ ਨਾਂ ਪਿਆ ਸੀਗਾ ਅੱਛਾ ਜੀ ਬਹੁਤ ਅੱਛੇ ਤੇ ਫਿਰ ਮੈਂ ਲਾਹੌਰ ਜਦੋਂ ਮੈਨੂੰ ਬ੍ਰਦਰ ਲੈ ਗਏ ਨੇ ਹਾਂਜੀ ਤੇ ਲਾਹੌਰ ਫਿਰ ਦਾਖਲ ਕਰਾਇਆ ਉੱਥੇ ਸਾਡਾ ਜਿੱਥੇ ਅਸੀਂ ਰਹਿੰਦੇ ਸੀ ਉਸ ਸ਼ਾਲਮੀ ਦਰਵਾਜ਼ਾ ਨਾਂ ਸੀ ਉਹਦਾ ਜਗ੍ਹਾ ਸ਼ਾਲਮੀ ਹਾਂ ਮਸ਼ਹੂਰ ਜਗ੍ਹਾ ਹੈ ਬੜੀ ਲਾਹੌਰ ਦਾ ਮੇਨ ਬਾਜ਼ਾਰ ਸੀਗਾ ਅੱਛਾ ਜੀ ਉਹਦੇ ਵਿੱਚ ਸੀ ਜਗ੍ਹਾ ਅੱਛਾ ਜੀ ਤੇ ਉਹਦੇ ਨਾਲ ਹੀ ਸਕੂਲ ਦਾ ਨਾਂ ਤਾਂ ਭੁੱਲ ਗਿਆ ਗੌਰਮੈਂਟ ਸਕੂਲ ਸੀ ਹਾਇਰ ਸੈਕੰਡਰੀ ਸਕੂਲ ਅੱਛਾ ਜੀ ਉੱਥੇ ਮੈਨੂੰ ਦਾਖਲ ਕਰਾਇਆ ਸੀਗਾ ਅੱਛਾ ਜੀ ਤੇ ਤੀਸਰੀ ਉੱਥੇ ਕਿਤੇ ਚੌਥੀ ਗਿਆ ਤੇ ਚੌਥੀ ਫਿਰ ਸਤੰਬਰ ਅਕਤੂਬਰ ਚ ਮਾਰਕਾਟ ਸ਼ੁਰੂ ਹੋ ਗਈ ਓਕੇ ਤੇ ਅੰਦਰ ਬੰਦ ਹੋ ਗਏ ਉਸ ਵੇਲੇ ਦਸ ਸਾਲ ਦਾ ਸੀਗਾ ਦਸ ਸਾਲ ਦੇ ਸੀਗੇ ਸਤੰਬਰ ਅਕਤੂਬਰ 1946 ਦੀ ਗੱਲ ਹੈ ਜਾਂ 1947 1947 ਸਤੰਬਰ ਅਕਤੂਬਰ ਤੱਕ ਤੁਸੀਂ ਉੱਥੇ ਹੀ ਰਹੇ ਪਾਕਿਸਤਾਨ ਚ ਹੀ ਰਹੇ ਸਾਲ ਰਿਹਾ ਉੱਥੇ ਮੈਂ ਇੱਕ ਡੇਢ ਸਾਲ ਅੱਛਾ ਤੇ ਫਿਰ ਸਾਰੇ ਅੰਦਰ ਬੰਦ ਹੋ ਗਏ ਅੱਛਾ ਤੇ ਬ੍ਰਦਰ ਤਾਂ ਜਾਂਦੇ ਸੀ ਫਿਰ ਉਸ ਤੋਂ ਬਾਅਦ ਕਰਫਿਊ ਲਗਾ ਉਸ ਟਾਈਮ ਬਾਅਦ ਗਵਰਨਮੈਂਟ ਨੇ ਕਰਫਿਊ ਲਗਾਤਾ ਅੱਛਾ ਜੀ ਵੀ ਜਿਹੜਾ ਜਾਣਾ ਚਾਹੁੰਦਾ ਨਿਕਲਣਾ ਚਾਹੁੰਦਾ ਜਾਂ ਮੁਲਾਜ਼ਮ ਹੈਗੇ ਨੇ ਜੀ ਉਹ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਨਿਕਲ ਸਕਦੇ ਨੇ ਅੱਛਾ ਤੇ ਅਸੀਂ ਤੇ ਇੱਕ ਮੇਰੇ ਚਾਚਾ ਦੀ ਕੁੜੀ ਹੁੰਦੀ ਸੀ ਭੈਣ ਮੇਰੀ ਉਮਰ ਦੀ ਸੀਗੀ ਉਹ ਵੀ ਹਾਂਜੀ ਅਸੀਂ ਦੋਵਾਂ ਨੂੰ ਬ੍ਰਦਰ ਨੇ ਨਾ ਗੱਡੀ ਚੋਂ ਲਾਹੌਰ ਗੱਡੀ ਚ ਬਿਠਾ ਤਾ ਸਾਨੂੰ ਛੋਟੀ ਕਾਂਗੜਾ ਵਾਲੀ ਗੱਡੀ ਅੱਛਾ ਲਾਹੌਰ ਤੋਂ ਛੋਟੀ ਗੱਡੀ ਅੱਛਾ ਜੀ ਤੇ ਬੜੀ ਭੀੜ ਸੀ ਉਹਨਾਂ ਕਿਉਂਕਿ ਉਸ ਵੇਲੇ ਕਰਫਿਊ ਸਾਰੇ ਜਾਣਾ ਚਾਹੁੰਦੇ ਸੀਗੇ ਅੱਛਾ ਤੇ ਬ੍ਰਦਰ ਮੇਰੇ ਉੱਥੇ ਰਹੇ ਤੇ ਸਾਨੂੰ ਗੱਡੀ ਚ ਬਿਠਾ ਦਿੱਤਾ ਇੱਕ ਦੋ ਜਾਣ ਪਛਾਣਦੇ ਸੀਗੇ ਵੀ ਇਹਨਾਂ ਨੂੰ ਗੁਲੇਰ ਸਟੇਸ਼ਨ ਤੇ ਉਤਾਰ ਦੇਣਾ ਤੁਸੀਂ ਤੇ ਤੁਹਾਡੀ ਸਿਸਟਰ ਨੂੰ ਗੱਡੀ ਚ ਬਿਠਾਤਾ ਸੀਗਾ ਅੱਛਾ ਮੈਂ ਤੇ ਅਸੀਂ ਦੋਵਾਂ ਸੀਗੇ ਠੀਕ ਹੋ ਗਿਆ ਉਹ ਵੀ 9-10 ਸਾਲ ਦੀ ਸੀ ਮੈਂ 10 ਸਾਲ ਦਾ ਸੀਗਾ ਅੱਛਾ ਜੀ ਫਿਰ ਅਸੀਂ ਗੁਲੇਰ ਉਤਰੇ ਆਪਣੇ ਸਟੇਸ਼ਨ ਤੇ ਹਾਂਜੀ ਤੇ ਮਾਂ ਪਿਓ ਤੇ ਬਿਲਕੁਲ ਨਰਵਸ ਹੋ ਗਏ ਸੀਗੇ ਵੀ ਮੇਰੇ ਦੋ ਹੀ ਮੁੰਡੇ ਨੇ ਓਹੋ ਦੋਨੋਂ ਬਾਹਰ ਨੇ ਅੱਛਾ ਅੱਛਾ ਔਰ ਇਹੋ ਜਿਹੇ ਲੜਾਈ ਤੇ ਲਾਹੌਰ ਪਈ ਇੰਨੀ ਹਾਲਤ ਹੋ ਰਹੀ ਪਤਾ ਨੀ ਕੋਈ ਆਉਂਦਾ ਵੀ ਹੈ ਵਾਪਸ ਕਿ ਨਹੀਂ ਆਉਂਦਾ ਜੀ ਜੀ ਤੇ ਅਸੀਂ ਅਚਾਨਕ ਉਹਨਾਂ ਦੇ ਸਾਹਮਣੇ ਖੜੇ ਹੋ ਗਏ ਉਹਨਾਂ ਨੂੰ ਪਤਾ ਨੀ ਸੀਗਾ ਵੀ ਅਸੀਂ ਆ ਰਹੇ ਹਾਂ ਅੱਛਾ ਅੱਛਾ ਕਿਉਂਕਿ ਸੰਪਰਕ ਹੀ ਨੀ ਸੀਗਾ ਉਹਨਾਂ ਫੋਨ ਫਾਨ ਤਾਂ ਆਉਂਦੇ ਨੀ ਸੀਗੇ ਹਾਂਜੀ ਠੀਕ ਹੋ ਗਿਆ ਤੇ ਉਹ ਉਹਨਾਂ ਨੇ ਬੜੀ ਖੁਸ਼ੀ ਮਨਾਈ ਬੜਾ ਜੀ ਚਲੋ ਇੱਕ ਤਾਂ ਹੈ ਅੱਛਾ ਜੀ ਬੜੇ ਜਜ਼ਬਾਤੀ ਲੰਮਾ ਹੋਏਗਾ ਜਦੋਂ ਤੁਹਾਨੂੰ ਵੇਖਿਆ ਹੋਏਗਾ ਮੈਂ ਕਹਿੰਦਾ ਵੀ ਉੱਥੇ ਲੋਕ ਸਾਰੇ ਇਕੱਠੇ ਹੋ ਗਏ ਅੱਛਾ ਜਿਹਨਾਂ ਨੂੰ ਪਤਾ ਚੱਲਿਆ ਅੱਛਾ ਜੀ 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 ਫਿਰ ਉਸ ਤੋਂ ਬਾਅਦ ਬ੍ਰਦਰ ਦੇ ਬਾਰੇ ਪੁੱਛਿਆ ਪੇਪਰ ਕਰਫਿਊ ਆਉਂਦਾ ਰਿਹਾ ਫਿਰ ਉਹ ਸੀਟੀਓ ਜਿਹੜਾ ਨਾ ਉਹ ਦਿੱਲੀ ਆ ਗਿਆ ਅੱਛਾ ਤੇ ਉਹ ਸਾਰਾ ਟ੍ਰਾਂਸਫਰ ਸੀ ਸਟਾਫ ਜੀ ਉਹ ਦਿੱਲੀ ਆ ਗਏ ਜਿਹੜਾ ਟੈਲੀਗ੍ਰਾਫ ਆਫਿਸ ਸੀਗਾ ਦਿੱਲੀ ਸੀਟੀਓ ਜਿੱਦਾਂ ਦਿੱਲੀ ਦਾ ਹੈਗਾ ਨਾ ਹਾਂਜੀ ਏਦਾਂ ਹੀ ਲਾਹੌਰ ਹੁੰਦਾ ਸੀ ਇਹ ਅੱਛਾ ਤੇ ਉਹ ਇੱਧਰ ਆ ਗਏ ਫਿਰ ਬ੍ਰਦਰ ਮੇਰੇ ਇੱਥੇ ਆ ਗਏ ਜੀ ਤੇ ਦਸਵੀਂ ਮੈਂ ਪਾਸ ਕੀਤੀ ਹਰੀਪੁਰ ਜਗ੍ਹਾ ਦਾ ਨਾਂ ਹੈ ਜਿਹੜਾ ਗੁਲੇਰ ਦੇ ਸਾਹਮਣੇ ਹਾਂਜੀ ਦਰਿਆ ਵਾ ਦਰਿਆ ਬਜ਼ੁਰਗੋ ਕਿਹੜਾ ਪੈਂਦਾ ਹੈ ਗੁਲੇਰ ਦੇ ਕੋਲ ਵੈਸੇ ਤਾਂ ਕਹਿੰਦੇ ਮਲਖੰਡ ਕਹਿੰਦੇ ਮੈਂ ਅੱਛਾ ਮਲਖੰਡ ਹਾਂ ਅੱਛਾ ਤੇ ਉਹਨੂੰ ਕ੍ਰੋਸ ਕਰਕੇ ਉੱਪਰ ਹਰੀਪੁਰ ਸਕੂਲ ਸੀ ਹਾਈ ਸਕੂਲ ਦਸਵੀਂ ਮੈਂ ਉੱਥੇ ਕੀਤੀ ਸੀ ਅੱਛਾ ਜੀ ਠੀਕ ਹੋ ਗਿਆ 1955-56 55-56 ਅੱਛਾ ਅੱਛਾ ਮੈਂ ਇੱਕ ਮਿੰਟ ਬਜ਼ੁਰਗੋ ਤੁਹਾਨੂੰ ਰੋਕਦਾ ਵਾਂ ਪਹਿਲੇ ਤੇ ਆਪਣੇ ਭਾਈ ਸਾਹਿਬ ਦਾ ਨਾਂ ਦੱਸੋ ਬਾਬੂ ਰਾਮ ਸੀਗਾ ਜਨਾਬ ਬਾਬੂ ਰਾਮ ਜੀ ਸੈਂਟਰਲ ਟੈਲੀਗ੍ਰਾਫ ਆਫਿਸ ਲਾਹੌਰ ਚ ਉਹ ਮੁਲਾਜ਼ਮ ਸੀਗੇ ਠੀਕ ਹੋ ਗਿਆ ਤੇ ਜਦੋਂ ਤੁਸੀਂ ਲਾਹੌਰ ਤੋਂ ਕਾਂਗੜਾ ਵਾਸਤੇ ਗੁਲੇਰ ਵਾਸਤੇ ਟ੍ਰੇਨ ਫੜੀ ਹੈ ਛੋਟੀ ਲਾਈਨ ਦੀ ਗੱਡੀ ਉਦੋਂ ਤੁਸੀਂ ਲੋਕਾਂ ਦਾ ਸਫ਼ਰ ਕੈਸਾ ਸੀਗਾ ਕੋਈ ਫੌਜ ਦੀ ਪ੍ਰੋਟੈਕਸ਼ਨ ਸੀਗੀ ਬੜਾ ਕਠਿਨ ਥਾ ਅੱਛਾ ਉਹ ਇਸ ਤਰ੍ਹਾਂ ਸੀ ਜਿਹੜੀ ਸਾਡੀ ਗੱਡੀ ਸੀਗੀ ਉਹਦੇ ਚ ਇੱਕ ਜਿਹੜਾ ਮੇਨ ਡਰਾਈਵਰ ਸੀ ਉਹ ਮੁਸਲਮਾਨ ਤਾ ਅੱਛਾ ਜੀ ਤੇ ਦੋ ਦੇ ਨਾਲ ਛੋਟੇ ਡਰਾਈਵਰ ਹੈਲਪਰ ਤੇ ਡਰਾਈਵਰ ਸੀਗੇ ਠੀਕ ਹੈ ਤੇ ਜਿੱਦਾਂ ਸਾਨੂੰ ਪਤਾ ਕਿਉਂਕਿ ਅਸੀਂ ਸਾਡੇ ਤਾਂ ਖਿੜਕੀਆਂ ਖੜੀਆਂ ਸਭ ਬੰਦ ਸੀਗੀਆਂ ਅੱਛਾ ਜੀ ਤੇ ਉਹ ਜਿੱਥੇ ਮੁਸਲਮਾਨਾਂ ਦਾ ਹਜੂਮ ਆਉਂਦਾ ਸੀਗਾ ਨਾ ਜੀ ਤੇ ਉੱਥੇ ਉਹ ਥੋੜਾ ਸਪੀਡ ਘੱਟ ਕਰ ਦਿੰਦਾ ਸੀਗਾ ਅੱਛਾ ਤੇ ਅਸੀਂ ਥੋੜਾ ਜਿਹਾ ਖਿੜਕੀ ਥੱਲੇ ਕਰਕੇ ਲੋਹੇ ਦੇ ਸੀਗੇ ਦੇਖਦੇ ਸੀਗੇ ਜੀ ਤੇ ਫਿਰ ਇਹਨਾਂ ਨੇ ਦੇਖਿਆ ਵੀ ਉਹ ਪੱਥਰ ਗੋਲੀਆਂ ਪੱਥਰ ਮਾਰਦੇ ਸੀਗੇ ਹਾਂ ਅੱਛਾ ਤੇ ਠਕ ਠਕ ਦੀ ਆਵਾਜ਼ ਹੁੰਦੀ ਅੱਛਾ ਜੀ ਤੇ ਫਿਰ ਇਹਨਾਂ ਨੇ ਸਾਡੇ ਜਿਹੜੇ ਡਰਾਈਵਰ ਸੀਗੇ ਦੋ ਹਿੰਦੂ ਹਾਂਜੀ ਇਹਨਾਂ ਨੇ ਦੇਖਿਆ ਵੀ ਇਹ ਤਾਂ ਮਰਵਾਏਗਾ ਜੀ ਜੀ ਤੇ ਉਹ ਬਾਹਰ ਫੱਟਾ ਲੱਗਾ ਹੁੰਦਾ ਸੀ ਇੰਜਨ ਦੇ ਬਾਹਰ ਬਹਿਣ ਵਾਸਤੇ ਓਕੇ ਉਹਦੇ ਬੈਠਾ ਅੱਛਾ ਉੱਥੇ ਬੈਠਾ ਤੇ ਉਹਨਾਂ ਨੇ ਦੇਖਿਆ ਮੌਕਾ ਜੀ ਤੇ ਜਿਸੇ ਹਜੂਮ ਆ ਰਿਹਾ ਸੀਗਾ ਉਹ ਮੁਸਲਮਾਨਾਂ ਦਾ ਏਰੀਆ ਸੀਗਾ ਅੱਛਾ ਇਹਨੇ ਗੱਡੀ ਕਿਤੇ ਉਹਨਾਂ ਧੱਕਾ ਦੇ ਦਿੱਤਾ ਇਕਦਮ ਅੱਛਾ ਉਹ
ਥੱਲੇ ਪੈ ਗਿਆ। ਅੱਛਾ ਜੀ। ਤੇ ਉਹਨਾਂ ਨੇ ਫਿਰ ਗੱਡੀ ਪੂਰੀ ਸਪੀਡ ਵਿੱਚ ਰਸਤੇ ਚ ਕਿਥੇ ਰੋਕੀ ਨੀ। ਅੱਛਾ ਜੀ। ਪਠਾਨਕੋਟ ਆ ਕੇ ਗੱਡੀ ਰੋਕੀ। ਅੱਛਾ ਜੀ। ਉਹਨਾਂ ਨੇ ਬੜਾ ਅਕਲਮੰਦੀ ਦਾ ਕੰਮ ਕੀਤਾ। ਬਚਾ ਗਏ ਉਹ। ਬਚਾ ਗਿਆ ਉਹ ਮੁਸਲਮਾਨ ਡਰਾਈਵਰ ਮਾਰਿਆ ਤੇ ਨੀ ਗਿਆ ਜਿਹੜਾ ਲਾਈਨਾਂ ਚ ਗਿਰਿਆ ਸੀ। ਗਏ ਫਿਰ ਉਹ ਮਰ ਗਿਆ ਹੋਣਾ। ਪਤਾ ਨੀ। ਪਤਾ ਨੀ ਹੋਇਆ ਉਹਦਾ ਨੀ ਪਤਾ। ਅੱਛਾ ਜੀ। ਤੇ ਹਾਂਜੀ ਫਿਰ ਪਠਾਨਕੋਟ ਆ ਕੇ ਅਸੀਂ ਚਾਹ ਪਾਣੀ ਹੋਣੀ ਪੀਤਾ ਨਾਲ ਮੇਰੇ ਸਾਡੇ ਜਿਹੜਾ ਹੋਰ ਸੀ ਜਾਣਕਾਰ। ਹਾਂਜੀ। ਤੇ ਉਹਨੇ ਕਿਤੇ ਹੋਰ ਜਾਣਾ ਸੀ ਉਹਨਾਂ ਫਿਰ ਛੋਟੀ ਗੱਡੀ ਸਾਨੂੰ ਬਿਠਾ ਤਾ ਜਿਹੜੀ ਜੋਗਿੰਦਰ ਨਗਰ ਨੂੰ ਜਾਂਦੀ ਹੈ। ਜੋਗਿੰਦਰ ਨਗਰ ਜਾਂਦੀ ਤੇ ਗੁਲੇਰ ਦਾ ਟਿਕਟ ਵਗੈਰਾ ਲੈ ਕੇ। ਅੱਛਾ ਜੀ। ਤੇ ਸਾਨੂੰ ਗੱਡੀ ਬਿਠਾ ਤਾ ਸਮਝਾ ਤਾ ਵੀ ਤੁਸੀਂ ਗੁਲੇਰ ਉਤਰ ਜਾਣਾ। ਮੈਂ ਕਿਹਾ ਮੈਨੂੰ ਪਤਾ ਹੈ ਸਾਰਾ। ਅੱਛਾ ਜੀ। ਤੇ ਗੁਲੇਰ ਉਤਰ ਕੇ ਫਿਰ ਅਸੀਂ ਕਰ ਗਏ ਉਹ ਤੁਹਾਨੂੰ ਦੱਸ ਹੀ ਦਿੱਤਾ। ਡੋਗਰਾ ਸਾਹਿਬ ਜਦੋਂ ਤੁਸੀਂ ਕਹਿ ਰਹੇ ਸੀਗੇ ਕਿ ਸਤੰਬਰ ਅਕਤੂਬਰ ਤੱਕ ਤੁਸੀਂ ਲਾਹੌਰ ਹੀ ਰਹੇ ਹੋ ਸ਼ਾਲਮੀ ਦਰਵਾਜ਼ੇ ਤੇ ਉੱਥੇ ਅਸੀਂ ਸੁਣਿਆ ਕਿ ਲਾਹੌਰ ਬੜੀ ਅੱਗਾਂ ਲੱਗੀਆਂ ਸੀ ਬੜੀ ਲੜਾਈ ਹੋਈ ਸੀ ਤੇ ਤੁਸੀਂ ਬੱਚੇ ਸੀਗੇ ਪਰ ਤੁਸੀਂ ਦੇਖਿਆ ਹੋਏਗਾ ਅੱਗਾਂ ਲੱਗਾਂ ਧੂੰਏ ਉੱਡਦੇ ਗੋਲੀਆਂ ਚੱਲਦੇ ਉਸ ਵੇਲੇ ਦਾ ਕੀ ਲਾਹੌਰ ਦਾ ਕੀ ਮੰਜ਼ਰ ਸੀਗੇ ਥੋੜ੍ਹਾ ਜਿਹਾ ਦੱਸੋ ਸਾਨੂੰ। ਅਸੀਂ ਰਹਿੰਦੇ ਸੀ ਤੀਸਰੇ ਫਲੋਰ ਤੇ। ਥਰਡ ਫਲੋਰ ਸੀਗੇ ਤੁਸੀਂ। ਅੱਛਾ। ਬ੍ਰਦਰ ਨੇ ਜੋ ਲਿਆ ਸੀ ਮਕਾਨ। ਹਾਂਜੀ। ਉਹ ਤੀਸਰੀ ਮੰਜ਼ਿਲ ਤੇ ਤਾਂ। ਅੱਛਾ। ਮਕਾਨ ਜਿਹੜੇ ਹਵੇਲੀ ਟਾਈਪ ਦੇ ਹੁੰਦੇ ਸੀਗੇ। ਅੱਛਾ। ਬੜੇ ਬੜੇ ਲੋਹੇ ਦੇ ਦਰਵਾਜ਼ੇ ਲੱਗੇ ਹੁੰਦੇ ਸੀਗੇ। ਅੱਛਾ ਜੀ। ਤੇ ਅਸੀਂ ਮਤਲਬ ਬਚਪਨਾ ਹੀ ਸੀ ਸਾਡਾ। ਹਾਂਜੀ। ਲੇਕਿਨ ਮੈਂ ਕਾਫੀ ਹੁਸ਼ਿਆਰ ਸੀਗਾ। ਅੱਛਾ। ਤੇ ਦਲੇਰ ਤਾਂ ਮੈਂ ਸ਼ੁਰੂ ਤੋਂ ਲੈ ਗਈ। ਅੱਛਾ ਜੀ। ਫਿਰ ਅਸੀਂ ਡੋੜੇ ਰਾੜੇ ਪੈ ਉੱਥੇ ਪਏ ਸੀਗੇ ਅਸੀਂ ਉਹ ਛੱਤ ਤੇ ਰੱਖ ਲਏ ਪੱਥਰ ਇਕੱਠੇ ਕਰ ਲਏ ਛੱਤ ਤੇ ਰੱਖ ਲਏ ਤੇ ਉਹ ਝਰਨੇ ਲੱਗੇ ਹੁੰਦੇ ਦਰਵਾਜ਼ੇ ਝਰੋਕੇ ਝਰੋਕੇ ਹੁੰਦੇ ਨੇ ਉੱਥੋਂ ਦੇਖ ਦੇਖ ਕੇ ਤੇ ਅਸੀਂ ਥੱਲੇ ਪੱਥਰ ਮਾਰਦੇ ਸੀਗੇ ਤੁਹਾਨੂੰ ਮੁਸਲਮਾਨ ਦੇਖਦੇ ਸੀ ਨਾ ਮੁਸਲਮਾਨ ਆ ਰਹੇ ਬੁਰੀ ਹਾਲਤ ਔਰਤਾਂ ਦੀਆਂ ਛਾਤੀਆਂ ਕੱਟੀਆਂ ਖੂਨ ਹੈ ਖੂਨ ਬੁਰੀ ਹਾਲਤ ਹੈ ਤੁਸੀਂ ਵੇਖਿਆ ਡੋਗਰਾ ਸਾਹਿਬ ਆਪਣੀ ਅੱਖਾਂ ਨਾਲ ਦੇਖਿਆ ਸੀ ਇਹ ਨਜ਼ਾਰਾ ਤੁਸੀਂ ਕਿੱਥੇ ਵੇਖਿਆ ਸੀਗਾ ਔਰਤਾਂ ਦੀਆਂ ਛਾਤੀਆਂ ਕੱਟੀਆਂ ਛਾਲਮੀ ਦਰਵਾਜ਼ੇ ਦੇ ਮੇਨ ਬਾਜ਼ਾਰ ਚ ਮੇਨ ਬਾਜ਼ਾਰ ਚ ਆਪਣੇ ਆਪਣੇ ਘਰੋਂ ਮਤਲਬ ਛੱਤ ਤੇ ਚੜ ਕੇ ਅੱਛਾ ਤੇ ਉਹ ਦੀਵਾਰ ਸੀ ਇੰਨੀ ਉੱਚੀ ਅੱਛਾ ਉੱਥੋਂ ਦੇਖਿਆ ਸਾਰਾ ਇਹ ਜਿਹੜੇ ਉੱਥੇ ਸੀਗੇ ਸਾਰੇ ਉੱਥੇ ਦੇ ਦਸ ਬਾਰਾਂ ਘਰ ਸੀਗੇ ਆਪਣੇ ਅੱਛਾ ਤੇ ਉਹ ਸਾਰੇ ਆਪਣੇ ਹਿੰਦੂ ਸੀਗੇ ਹਿੰਦੂ ਨਾਲ ਦੇ ਥੋੜੇ ਅੱਗੇ ਪਿੱਛੇ ਜਿਹੜਾ ਮੁਸਲਮਾਨ ਬਹੁਤ ਸੀ ਜੋ ਅੱਛਾ ਲੇਕਿਨ ਏਕਾ ਥਾ ਏਕਾ ਸੀਗਾ ਹਾਂ ਮਤਲਬ ਉਹ ਕਿਸੇ ਨੇ ਕੋਈ ਐਸੀ ਕੋਈ ਹਰਕਤ ਨਹੀਂ ਕੀਤੀ ਉੱਥੇ ਅੱਛਾ ਜੀ ਅਸੀਂ ਮੁਸਲਮਾਨ ਆ ਉਹ ਹਿੰਦੂ ਆ ਅੱਛਾ ਜੀ ਮਤਲਬ ਅੜੋਸੀ ਅੱਛਾ ਸਲੂਕ ਰਿਹਾ ਉਹਨਾਂ ਅੱਛਾ ਸਾਂਝ ਵੈਰੀ ਨਾਈਸ ਇਹ ਤਾਂ ਬੜੀ ਅੱਛੀ ਗੱਲ ਦੱਸੀ ਤੁਸੀਂ ਤੇ ਇਹ ਜਿਹੜੀਆਂ ਤੁਸੀਂ ਇਹ ਗੱਲਾਂ ਦੱਸੀਆਂ ਤੁਸੀਂ ਔਰਤਾਂ ਨੂੰ ਵੇਖਿਆ ਇਹਨਾਂ ਦੇ ਉੱਤੇ ਹਮਲਾ ਕਿੱਥੇ ਹੋਇਆ ਸੀਗਾ ਇਹਨਾਂ ਨੂੰ ਤੁਸੀਂ ਜਾਂਦੇ ਹੋਏ ਵੇਖਿਆ ਸੀਗਾ ਇਹ ਇਕੱਠੇ ਕਰਕੇ ਜਾਂਦੇ ਸੀਗੇ ਨਾ ਅੱਛਾ ਇਕੱਠੇ ਕਰਕੇ ਲੱਗੇ ਖਿੱਚ ਖਿੱਚ ਕੇ ਲਿਆਉਂਦੇ ਸੀਗੇ ਤੇ ਉਹਨਾਂ ਇਕੱਠੀਆਂ ਕਰਕੇ ਤੇ ਮਾਰਦੇ ਕੁੱਟਦੇ ਕੋਈ ਕਿਸੇ ਨੂੰ ਖੂਨ ਸਿਰ ਚ ਨਿਕਲਿਆ ਕਿਸੇ ਦੇਖਿਆ ਇਕੱਠੇ ਕਰਕੇ ਲੈ ਜਾਂਦੇ ਫਿਰ ਅੱਗੇ ਕਿੱਥੇ ਲੈ ਜਾਂਦੇ ਸੀ ਇਹ ਸਾਨੂੰ ਪਤਾ ਨੀ ਜਨਾਨੀਆਂ ਤੇ ਨਾਲ ਬੰਦੇ ਵੀ ਹੁੰਦੇ ਬੰਦੇ ਵੀ ਹੁੰਦੇ ਬੰਦੇ ਵੀ ਹੁੰਦੇ ਕੋਈ ਪੁਲਿਸ ਵਗੈਰਾ ਦਾ ਕੋਈ ਉਸ ਵੇਲੇ ਕੋਈ ਉਸ ਵੇਲੇ ਕੁਛ ਨਹੀਂ ਸੀਗਾ ਅੱਛਾ ਲੇਕਿਨ ਬਾਅਦ ਚ ਗਵਰਨਮੈਂਟ ਨੇ ਅੱਛਾ ਕਰਫਿਊ ਲਗਾਤਾ ਐਕਸ਼ਨ ਕਰਤਾ ਅੱਛਾ ਜੀ ਤੇ ਕਾਫੀ ਫੋਰਸ ਵਗੈਰਾ ਜੀ ਘੁੰਮਦੀ ਰਹੀ ਸਾਰੇ ਪਾਸੇ ਠੀਕ ਹੋ ਗਿਆ ਜੀ ਕਰਫਿਊ ਲੱਗਿਆ ਤਾਂ ਫਿਰ ਲੋਕ ਹੀ ਨਿਕਲੇ ਨੇ ਉੱਥੋਂ ਅੱਛਾ ਜੀ ਸਭ ਕੁਛ ਛੱਡ ਆਏ ਜਿੰਨਾ ਵੀ ਜੋ ਕੁਛ ਵੀ ਕਰਦਾ ਸਮਾਨ ਸਮੂਨ ਜਿਹੜਾ ਸੀ ਜੀ ਜੀ ਤੇ ਬਈ ਚਲੋ ਜਾਨ ਤਾਂ ਬਚੀ ਘਰ ਪਹੁੰਚੀਏ ਜੀ ਜੀ ਤੇ ਤਾਂ ਫਿਰ ਆਏ ਸੀਗੇ ਠੀਕ ਹੋ ਗਿਆ ਜੀ ਤੇ ਤੁਹਾਡੇ ਜਿਹੜੇ ਬ੍ਰਦਰ ਸੀਗੇ ਇਹ ਤੁਸੀਂ ਕਹਿ ਰਹੇ ਸੀ ਬਾਅਦ ਵਿਚ ਆਏ ਸੀਗੇ ਤੇ ਇਹਨਾਂ ਨਾਲ ਕੋਈ ਹਾਦਸਾ ਇਹਨਾਂ ਨਾਲ ਹਾਦਸਾ ਹੋਇਆ ਸੀ ਡਿਊਟੀ ਤੇ ਜਾ ਰਹੇ ਸੀਗੇ ਕਰਫਿਊ ਦਾ ਟਾਈਮ ਖਤਮ ਹੋ ਰਿਹਾ ਸੀਗਾ ਅੱਛਾ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਫਟਾਫਟ ਨਿਕਲ ਜਾਓ ਅੱਛਾ ਤੇ ਉਹ ਮੁਸਲਮਾਨ ਵੀ ਹੋਣਗੇ ਕਿਨਾਰੇ ਕਿੱਥੇ ਹਾਂਜੀ ਉਹਨਾਂ ਨੇ ਛੁਰਾ ਫੈਂਕਿਆ ਅੱਛਾ ਉਹ ਸਾਈਕਲ ਤੇ ਜਾ ਰਹੇ ਸੀਗੇ ਅੱਛਾ ਤੇ ਉਹਨਾਂ ਨੂੰ ਛੁਰਾ ਪੇਟ ਚ ਲੱਗਿਆ ਸੀ ਉਹਨਾਂ ਨੂੰ ਜ਼ਖਮ ਹੋ ਗਿਆ ਸੀਗਾ ਅੱਛਾ ਜੀ ਉਹ ਇਲਾਜ ਕਰਾਇਆ ਉਹਦਾ ਨਿਸ਼ਾਨੀ ਹਲੇ ਹੁਣ ਤਾਂ ਵਿਚਾਰੇ ਮਰ ਗਏ ਹੁਣ 4 ਸਾਲ ਹੋ ਗਏ ਉਹਨਾਂ ਨੂੰ ਅੱਛਾ ਜੀ 90 ਸਾਲ ਦੀ ਏਜ ਤੱਕ ਅੱਛਾ ਅੱਛਾ ਤੇ ਇਹ ਹਾਦਸਾ ਹੋਇਆ ਸੀ ਇਹ ਹੋਇਆ ਸੀ ਫਿਰ ਉਹਨਾਂ ਦਾ ਟ੍ਰੀਟਮੈਂਟ ਹੋਇਆ ਤੇ ਬਚ ਗਏ ਟ੍ਰੀਟਮੈਂਟ ਹੋਇਆ ਫਿਰ ਅਸੀਂ ਤਾਂ ਚਲੇ ਆਏ ਸੀਗੇ ਨਾ ਘਰ ਜੀ ਜੀ ਤੇ ਉਹ ਬਾਅਦ ਚ ਉੱਥੇ ਰਹਿਣ ਠੀਕ ਹੋਏ ਫਿਰ ਸਾਰਾ ਸਟਾਫ ਆਇਆ ਬਦਲ ਕੇ ਆਇਆ ਅੱਛਾ ਜੀ ਤੇ ਫਿਰ ਦਿੱਲੀ ਆ ਗਏ ਠੀਕ ਹੋ ਗਿਆ ਤੇ ਫਿਰ ਉਹ ਦਸਵੀਂ ਪਾਸ ਕਰਕੇ ਮੈਂ ਫਿਰ ਆਰਮੀ ਚ ਚਲਾ ਗਿਆ ਤੁਸੀਂ ਆਰਮੀ ਚ ਡੋਗਰਾ ਮਿਲਟਰੀ ਰੈਜੀਮੈਂਟ ਚ ਰਹੇ ਹੋ ਤੁਸੀਂ 9-10 ਸਾਲ ਮੈਂ ਉੱਥੇ ਕੀਤੀ ਫਿਰ ਆਈ ਰਿਜ਼ਾਈਨ ਫਰੋਮ ਅੱਛਾ ਜੀ ਅੱਛਾ ਜੀ ਨੌਕਰੀ ਦੇ ਬਗੈਰ ਗੁਜ਼ਾਰਾ ਨਹੀਂ ਜ਼ਮੀਨ ਬਹੁਤ ਹੈ ਸਾਡੀ ਆਪਣੀ ਅੱਛਾ ਜੀ ਜਗ੍ਹਾ ਜ਼ਮੀਨ ਮਕਾਨ ਬਹੁਤ ਕੁਛ ਹੈ ਜੀ ਜੀ ਤੇ ਫਿਰ ਬ੍ਰਦਰ ਦਿੱਲੀ ਲਿਆਏ ਮੈਨੂੰ ਅੱਛਾ ਜੀ ਤੇ ਦਰਿਆਗੰਜ ਇੰਪਲਾਇਮੈਂਟ ਹੁੰਦਾ ਸੀ ਹਾਂਜੀ ਹੁੰਦਾ ਸੀਗਾ ਐਕਸਰਵਿਸਮੈਨ ਦੇ ਅਲੱਗ ਰਜਿਸਟ੍ਰੇਸ਼ਨ ਹੁੰਦੀ ਹੈ ਅੱਛਾ ਜੀ ਉਹ ਤੋਂ ਕਰਾਇਆ ਫਿਰ ਹੋਮ ਮਿਨਿਸਟਰੀ ਤੋਂ ਕਾਲ ਗਈ ਅੱਛਾ ਜੀ ਤੇ ਉਦੋਂ ਟੈਸਟ ਟਾਈਪ ਟੈਸਟ ਵਗੈਰਾ
ਲੈਂਦੇ ਸੀਗੇ, ਕੋਈ ਐਸਐਸਸੀ ਵਗੈਰਾ ਕੁਝ ਥਾ ਹੀ ਨਹੀਂ। ਹਾਂਜੀ ਹਾਂਜੀ, ਠੀਕ ਕਹਿ ਰਹੇ ਹੋ। ਤੇ ਇੱਥੇ ਹੋਮ ਮਿਨਿਸਟਰ ਲੱਗ ਗਏ। ਅੱਛਾ ਜੀ। ਤੇ ਨੌਕਰੀ ਕਰ ਰਹੇ ਉੱਥੇ 1995 ਚ ਮੈਂ। ਅੱਛਾ, 95 ਚ ਰਿਟਾਇਰ। 58 ਸੀ ਰਿਟਾਇਰਮੈਂਟ। ਹਾਂਜੀ ਹਾਂਜੀ, ਮੇਰੇ ਫਾਦਰ ਦੇ ਵੀ 58 ਸੀਗੇ। ਹਾਂਜੀ ਠੀਕ। ਮੈਂ 95 ਚ ਰਿਟਾਇਰ ਹੋ ਗਿਆ। ਅੱਛਾ ਜੀ। ਇਹ ਸੋਸਾਇਟੀ ਅਸੀਂ ਚਲਾਈ ਸੀ ਜਿਸ ਵੇਲੇ 1967 ਚ। ਅੱਛਾ ਜੀ। 76 ਚ ਮੈਂ ਹੋਮ ਜੁਆਇਨ ਕੀਤੀ ਹੈ। ਹਾਂਜੀ। ਤੇ 67 ਵਿਚ ਇਹ ਸੋਸਾਇਟੀ ਅਸੀਂ ਚਲਾਈ ਸੀ। ਅੱਛਾ ਜੀ। ਤੇ ਉਦੋਂ ਤੋਂ ਲੈ ਕੇ ਕੰਮ ਮੈਂ ਦੇਖ ਰਿਹਾ ਸੀਗਾ। ਅੱਛਾ। ਤੇ ਮੈਂ ਰਿਟਾਇਰ ਹੋਇਆ ਤੇ ਬੱਚੇ ਮੇਰੇ ਇੱਥੇ ਸੀਗੇ। ਹਾਂਜੀ ਹਾਂਜੀ, ਆ ਜਾਓ ਆਪ ਵੀ ਆ ਜੀ। ਜੀ ਭਾਈ ਸਾਹਿਬ ਦਾ ਵੀ ਬੜਾ ਸਰ, ਆਪਣਾ ਵੀ ਸ਼ੁਭ ਨਾਮ ਬਤਾਏ, ਆਪਕਾ ਬੜਾ ਕੋਪਰੇਸ਼ਨ ਹੋ ਗਿਆ ਮੇਰਾ ਨਾਲ। ਅੱਛਾ, ਤੁਹਾਡੇ ਨਾਲ ਹੀ ਨੇ ਬੱਚੇ ਬਰਾਬਰ ਹੈਗੇ ਨੇ। ਓਹੋ, ਇਹਨਾਂ ਪਿਆਰ ਹੈ ਜੀ ਜੀ। ਫਿਰ ਮੈਨੇਜਮੈਂਟ ਕਹਿਣ ਲੱਗੀ ਕਿ ਤੁਸੀਂ ਕੀ ਗੱਲ, ਮੈਂ ਕਿਹਾ ਯਾਰ ਮੇਰੇ ਬੱਚੇ ਇੱਥੇ ਨੇ ਸਾਰੇ, ਹੁਣ ਇਸ ਏਜ ਵਿੱਚ ਸਾਰਾ ਚਾਹੀਦਾ ਹੁੰਦਾ। ਬਿਲਕੁਲ ਹੁੰਦਾ, ਜਾਂਦੇ ਘਰ ਦੋ ਤਿੰਨ ਚੱਕਰ ਲੱਗ ਜਾਂਦੇ ਨੇ ਮਕਾਨ ਵਗੈਰਾ ਦੇਖਣ ਵਾਸਤੇ। ਅੱਛਾ। ਤੇ ਇੱਥੇ ਫਿਰ ਕਹਿੰਦੇ ਵੀ ਤੁਸੀਂ ਇੱਥੇ ਹੀ ਅਕਾਊਂਟੈਂਟ ਦਾ ਕੰਮ ਵੈਰੀ ਗੁੱਡ ਦੇਖੋ, ਨਾਲ ਦੇਖਦਾ ਤਾਂ ਪਹਿਲੇ ਵੀ ਸੀਗਾ ਮੈਂ। ਹਾਂਜੀ ਹਾਂਜੀ। ਤੇ ਉਦੋਂ ਤੋਂ ਲੈ ਕੇ ਜੀ ਮੈਨੇਜਮੈਂਟ ਮੇਰੀ ਹਰ ਵਾਰੀ ਜਦੋਂ ਵੀ ਆਈ ਬਹੁਤ ਅੱਛੀ ਰਹੀ। ਅੱਛਾ। ਮੇਰੇ ਵਰਕਰ, ਮੇਰੇ ਸਾਥੀ, ਮੇਰੇ ਮੈਂਬਰ ਜੀ ਜਾਂ ਜਿਤਨੇ ਵੀ ਆਏ ਆਫੀਸਰ ਤੱਕ। ਅੱਛਾ ਜੀ। ਮੇਰੀ ਬਹੁਤ ਤਾਰੀਫ ਕਰਦੇ ਜਦੋਂ ਵੀ ਕਦੀ ਕੋਈ ਆਉਂਦਾ। ਹਾਂਜੀ। ਤੇ ਬਹੁਤ ਖੁਸ਼ ਹੁੰਦੇ, ਕਹਿੰਦੇ ਬੋਬੀ ਆਪਕੋ ਦੇਖ ਕੇ ਹਮੇ ਬਹੁਤ ਖੁਸ਼ੀ ਮਿਲਤੀ ਹੈ, ਬੜਾ ਮਿਲਤਾ ਹੈ। ਜੀ ਜੀ। ਤੇ ਇਹ ਬੱਚੇ ਹਨ। ਹਾਂਜੀ। 18 ਸਾਲ ਮੇਰੇ ਨਾਲ ਹੋ ਗਿਆ ਨਾ। ਵਾਹ ਜੀ ਵਾਹ, ਵਾਹ ਜੀ, ਬਹੁਤ ਵਧੀਆ। ਬੜੀ ਮੈਂ ਕਹਿੰਦਾ ਕਿ ਜਿੰਨੀ ਮੇਰੀ ਭਾਵੇਂ ਇੱਜ਼ਤ ਘਰ ਨਾਲ ਹੀ ਮਿਲੀ ਹੋਏਗੀ, ਜਿੰਨੀ ਮੈਨੂੰ ਇੱਥੇ ਮਿਲੀ। ਵਾਹ ਜੀ ਵਾਹ, ਪਿਆਰ, ਇੱਜ਼ਤ, ਸੋ ਨਾਈਸ। ਪੂਰੀ ਮੈਨੇਜਮੈਂਟ, ਮੇਰਾ ਪੂਰਾ ਮੈਂਬਰ ਜਿਤਨੇ ਵੀ ਆਏ, ਹਾਂਜੀ, ਸਭ ਬੜੀ ਇੱਜ਼ਤ ਦਿੱਤੇ ਨੇ। ਬਹੁਤ ਅੱਛੇ। ਤੁਹਾਡਾ ਸ਼ੁਭ ਨਾਮ ਸਰ ਆਪਕਾ? ਮੇਰਾ ਨਾਮ ਵਿਨੋਦ ਸਾਹ ਹੈ। ਵਿਨੋਦ ਸਾਹ ਸਾਹਿਬ, ਥੈਂਕ ਯੂ ਸਰ, ਬੜਾ ਕੋਪਰੇਸ਼ਨ ਰਹਾ। ਮੈਂ ਇਹ ਇੰਟਰਵਿਊ ਆਪਕਾ ਕੋਪਰੇਸ਼ਨ ਰਹਾ ਤਭੀ ਕਰ ਪਾਇਆ ਮੈਂ ਬਜ਼ੁਰਗਾਂ ਕਾ, ਥੈਂਕ ਯੂ। ਅਭੀ ਮੈਂ ਆਪਕੀ ਵੀ ਫੋਟੋ ਲੇਤਾ ਹੂੰ, ਅਭੀ ਮੈਂ ਇੰਟਰਵਿਊ ਪਹਿਲੇ ਕੰਪਲੀਟ ਕਰ ਲਵਾਂ। ਹਾਂਜੀ ਜੀ। ਤੇ ਇੱਕ ਦੋ ਗੱਲਾਂ ਮੈਂ ਅੰਕਲ ਹੋਰ ਪੁੱਛ ਲਵਾਂ। ਤੁਹਾਡੇ ਭਾਈ ਸਾਹਿਬ ਦੇ ਮੁਸਲਮਾਨ ਦੋਸਤ ਵੀ ਹੋਣੇ ਜਦੋਂ ਸੈਂਟਰ ਦੇ ਸੀਗੇ? ਬਹੁਤ ਸੀਗੇ, ਅਸੀਂ ਖੁਦ ਜਾਣਦੇ ਸੀਗੇ ਸਰ, ਅਸੀਂ ਉਹਨਾਂ ਦੇ ਬੱਚੇ ਜਿਹੜੇ ਨਾਲ ਮੁਹੱਲੇ ਚ ਰਹਿੰਦੇ ਸੀਗੇ। ਹਾਂਜੀ। ਆਉਣਾ ਜਾਣਾ, ਬੈਠਣਾ ਉੱਠਣਾ ਸੀਗਾ। ਅੱਛਾ, ਆਉਣਾ ਜਾਣਾ, ਬੈਠਣਾ ਉੱਠਣਾ ਸੀਗਾ। ਅੱਛਾ ਜੀ। ਖਾਣਾ ਜਿੱਦਾਂ ਖਾਣਾ ਬਣਾ ਰਹੇ, ਉਹ ਕੁਛ ਬਣਾ ਰਹੇ, ਉਹ ਦੇ ਦਿੰਦੇ, ਅਸੀਂ ਬਣਾ ਰਹੇ, ਉਹਨਾਂ ਦੇ ਦਿੰਦੇ। ਵਾਹ ਜੀ ਵਾਹ, ਬੜੀ ਅੱਛੀ ਗੱਲ ਦੱਸੀ ਸਰ, ਬੜਾ ਅੱਛਾ ਪ੍ਰੇਮ ਸੀਗਾ। ਪ੍ਰੇਮ ਸੀਗਾ ਬੜਾ। ਅੱਛਾ, ਨਾ ਤੇ ਹੁਣ ਯਾਦ ਨੀ ਹੋਣੇ ਕਿਉਂਕਿ ਕਾਫੀ ਟਾਈਮ, ਪਰ ਚਿਹਰੇ ਯਾਦ ਹੋਣੇ, ਚਿਹਰੇ ਯਾਦ ਹੋਣੇ, ਚਿਹਰੇ ਤਾਂ ਨਹੀਂ ਭੁੱਲਦੇ ਨਾ, ਮਰਦੇ ਤਾਂ ਤੱਕ। ਬਿਲਕੁਲ ਬਿਲਕੁਲ। ਅੱਛਾ, ਇਹ ਤੁਹਾਡੀ ਯਾਦਾਂ ਹੈਗੀਆਂ ਨੇ ਕਿ ਇੱਕ ਉਹਨਾਂ ਨੇ ਤੁਹਾਡਾ ਸਾਥ ਨਿਭਾਇਆ, ਤੁਹਾਡੇ ਉੱਤੇ ਹਮਲਾ ਨਹੀਂ ਕੀਤਾ, ਫਿਰ ਤੁਸੀਂ ਕਹਿੰਦੇ ਹੋ ਕਿ ਤੁਹਾਡੀ ਉਹਨਾਂ ਨਾਲ ਇੰਨੀ ਸਾਂਝ ਸੀਗੀ ਕਿ ਰੋਟੀ ਵੀ ਇੱਕ ਦੂਜੇ ਦੇ ਨਾਲ ਤੁਸੀਂ ਦਿੰਦੇ, ਬਿਲਕੁਲ ਸ਼ੇਅਰ ਕਰਦੇ, ਸਾਂਝੀ ਕਰਦੇ ਸੀਗੇ। ਵਾਹ ਜੀ ਵਾਹ, ਬਹੁਤ ਅੱਛੇ। ਤੇ ਜਿਹੜੇ ਤੁਹਾਡੇ ਤੇਲੀ ਸੀਗੇ, ਉਹਨਾਂ ਨਾਲ ਵੀ ਖਤੋ ਖਿਤਾਬਤ ਹੁੰਦੀ ਸੀ ਪਿਤਾ ਜੀ ਦੀ, ਉਹ ਜਿਹੜੇ ਜਿਨ੍ਹਾਂ ਨੂੰ ਤੁਹਾਡੇ ਫਾਦਰ ਸਾਹਿਬ ਨੇ ਆਪਣੇ ਘਰ ਇੱਕ ਹਫਤੇ ਸ਼ਰਨ ਦਿੱਤੀ, ਫਿਰ ਉਹਨਾਂ ਨੂੰ ਕੈਂਪ ਤੱਕ? ਇੱਕ ਕਿਸਮ ਦਾ ਮੇਰੇ ਮਤਲਬ ਵੈਦ ਸੀਗੇ ਮੇਰੇ ਪਿਤਾ ਜੀ, ਕਾਫੀ ਮਸ਼ਹੂਰ ਸੀਗੇ ਜੀ ਜੀ, ਔਰ ਮੁਫ਼ਤ ਇਲਾਜ ਕਰਦੇ ਸੀ, ਕੋਈ ਪੈਸਾ ਨਹੀਂ ਲੈਣਾ। ਅੱਛਾ ਜੀ। ਜਿੱਦਾਂ ਹੁਣ ਸਾਡੇ ਪਾਸੇ ਆਉਂਦੇ ਨਾ ਠਠੇਰੇ ਬਰਤਨ ਵੇਚਣ ਵਾਲੇ, ਹਾਂਜੀ ਹਾਂਜੀ, ਮੁਰਾਦਾਬਾਦੀ ਬਰਤਨ ਵਗੈਰਾ, ਹਾਂਜੀ ਹਾਂਜੀ, ਤੇ ਸ਼ਾਮ ਹੋਣੀ ਤੇ ਸਾਡੇ ਘਰ ਆ ਕੇ ਰਹਿਣਾ, ਚਲੋ ਵੈਦ ਜੀ ਦੇ ਘਰ ਰਾਤ ਕੱਟਾਂਗੇ। ਅੱਛਾ ਜੀ। ਤੇ ਸਾਡੇ ਘਰ ਰਹਿਣਾ, ਉਹਨਾਂ ਨੇ ਰੋਟੀ ਰਾਟੀ ਖਾਣੀ, ਮੇਰੇ ਮਾਤਾ ਜੀ ਬੜੇ ਸਿੱਧੇ ਸੀਗੇ। ਅੱਛਾ। ਤੇ ਇਸ ਤਰ੍ਹਾਂ ਦਾ ਸਾਡਾ, ਅੱਛਾ, ਸਾਡੇ ਮਾਤਾ ਪਿਤਾ ਦਾ ਜਾਂ ਸਾਡਾ ਪੂਰੀ ਫੈਮਿਲੀ ਦਾ ਲਿੰਕ ਰਿਹਾ ਹੈ। ਵਾਹ ਜੀ ਵਾਹ। ਠਠੇਰੇ ਤੇ ਮੁਸਲਮਾਨ ਹੀ ਜ਼ਿਆਦਾ ਬਰਤਨਾਂ ਦਾ ਕੰਮ ਕਰਦੇ ਨੇ, ਉਹੀ ਮੁਸਲਮਾਨ ਜਾਂ ਉਸ ਵੇਲੇ ਨਹੀਂ ਦੇਖਦਾ ਕੌਣ ਕਿਆ ਹੈ। ਅੱਛਾ ਜੀ, ਕਮਾਲ ਦੀ ਗੱਲ ਹੈ, ਤੁਹਾਡਾ ਬੜੀ ਉੱਚੀ ਸੋਚ ਸੀਗੀ ਤੁਹਾਡੇ ਪੇਰੈਂਟਸ ਦੀ। ਬਹੁਤ ਮਤਲਬ ਕਿੱਥੇ ਵੀ ਜਾ ਕੇ ਨਾ ਘੁੰਮ ਕੇ ਉੱਥੇ ਜਾਣਾ ਪਈ, ਚਲੋ ਵੈਦ ਜੀ ਦੇ ਘਰ ਰਹਿਾਂਗੇ। ਅੱਛਾ ਜੀ, ਵਾਹ ਜੀ ਵਾਹ, ਬਹੁਤ ਅੱਛੀਆਂ ਗੱਲਾਂ ਦੱਸੀਆਂ। ਸਾਡਾ ਕਾਫੀ ਵੱਡਾ ਸੀਗਾ। ਅੱਛਾ ਜੀ, ਠੀਕ ਹੋ ਗਿਆ ਅੰਕਲ, ਬਹੁਤ ਅੱਛੀਆਂ ਗੱਲਾਂ ਦੱਸੀਆਂ ਤੁਸੀਂ, ਆਪਣੇ ਬਚਪਨ ਦੀਆਂ ਯਾਦਾਂ ਨੇ। ਤੁਸੀਂ ਸਾਡਾ ਸਰਮਾਇਆ ਹੈਗੇ ਹੋ, ਤੁਸੀਂ ਸਾਨੂੰ ਉਸ ਵੇਲੇ ਦੇ ਬਾਰੇ ਚ ਦੱਸਿਆ ਜੋ ਅਸੀਂ, ਸਾਨੂੰ ਕੋਈ ਕਿਤਾਬ ਤੋਂ ਨਹੀਂ ਜਾਣਨ ਨੂੰ ਮਿਲਣਾ ਸੀਗਾ, ਤੇ ਤੁਸੀਂ ਸਾਨੂੰ ਟਾਈਮ ਦਿੱਤਾ, ਮੈਂ ਬੜਾ ਸ਼ੁਕਰਗੁਜ਼ਾਰ ਹੈਗਾ ਮੈਂ ਤੁਹਾਡਾ। ਇੱਕ ਮੈਂ ਤੁਹਾਡੇ ਤੋਂ ਹੋਰ ਰਿਕੁਐਸਟ ਕਰਾਂਗਾ ਕਿ ਤੁਸੀਂ ਰਿਟਾਇਰਮੈਂਟ ਦੇ ਬਾਅਦ ਵੀ, ਕਿੰਨੇ ਸਾਲ ਹੋ ਗਏ, 25 ਸਾਲ ਹੋ ਗਏ ਤੁਸੀਂ ਹਲੇ ਵੀ ਐਕਟਿਵਲੀ ਇੱਥੇ ਕੰਮ ਕਰ ਰਹੇ ਹੋ, ਸਵਾਭਾਵਿਕ ਤੁਹਾਡਾ ਬੜਾ ਅੱਛਾ ਹੈ, ਤੇ ਨਈ ਜਨਰੇਸ਼ਨ ਨੂੰ ਅੱਛੀ ਸਿਹਤ ਰੱਖਣ ਵਾਸਤੇ, ਬੱਚੇ ਅੱਜ ਕੱਲ ਬੜਾ ਗੁੱਸਾ ਕਰ ਜਾਂਦੇ ਨੇ, ਬਿਮਾਰੀਆਂ ਵੀ ਹੋ ਜਾਂਦੀਆਂ ਨੇ, ਅੱਛੀ ਸਿਹਤ ਦਾ ਰਾਜ਼ ਦੱਸੋ ਸਾਨੂੰ। ਕਈ ਵਾਰ ਹਾਂਜੀ ਅੰਕਲ ਜੀ, ਆਪਕੋ ਗੁੱਸਾ ਨਹੀਂ ਆਤਾ? ਹਾਂਜੀ, ਮੈਂ ਕਹਿੰਦਾ ਬਾਤ ਇਹ ਹੈ ਹਾਂਜੀ ਕਿ
हमारे पेरेंट्स ने हमें ये बताया था, क्योंकि हमारे माँ बाप बहुत सीधे और बहुत थे, कहते गुस्सा नहीं कभी करना, गुस्से में क्या होता है अपना ही नुकसान होता है। अच्छा जी। और फिर बैर वो बच जाता है। वाह जी वाह। इस करके मैं कुछ आज तक किसी ने भी पूछ लिया, इन्ने साल हो गए मैंने। हाँ जी हाँ जी। कहते किसी ने गुस्से ना लगे, कई बार ये अंकल जी आपको गुस्सा नहीं आता, तो इन्होंने भी यही समझा गुस्सा करने से कोई फायदा नहीं है। और साडा जॉब ऐसा हैगा, साडे नाल सारे नाल मिलके चलना पैंदा। जी जी जी। बहुत अच्छे बहुत अच्छे। ते इसदे हुण तुसीं देखो इहनां दा प्यार मिलिया, बच्चां दा प्यार मिलिया, बड़िआं बुजुर्गां दा आशीर्वाद मिलिया। जी। ए 83 साल दी एज विच 100% ठीक हां। क्या जी, बहुत अच्छे बहुत अच्छे। जी। दिमाग भी बहुत अच्छे। हां जी। सेहत भी ठीक है। जी जी। नहीं, सेहत बिल्कुल ठीक है। और असि भी रब तो गुजारिश करांगे थोड़ी सेहत अच्छी रहे, थोड़ी उम्र लंबी होए, साडे उत्ते बुजुर्गों का इदा ही आशीर्वाद बनिया रहे। ते बहुत बहुत शुक्रिया अंकल जी, बहुत थैंक यू। सब तो बड़ी चीज तो मैं मानना है कर्म। कर्म। अच्छा जी। कर्म प्रधान मानना मैं। जी जी। उम्र तो जिहड़ी लिखी गई है, हां जी, उन्हों तो एक सेकंड कोई अगे पिछे नहीं कर सकता। हां जी। लेकिन दुख सुख कर्म है। हां जी जी। कर्म अगर अच्छे ना तो टाइम ठीक निकल जाता। बहुत अच्छे। अच्छे कर्म करो तो टाइम अच्छा निकलेगा। बड़ी अच्छी गल्ल कीती।